ਜੀ ਅਸਲਾਮ ਵਾਲੇਕਮ ਦੋਸਤੋ, ਵੈਲਕਮ ਟੂ ਆਈ ਯੂਟਿਊਬ ਚੈਨਲ ਪੰਜਾਬੀ ਸ਼ੌਕ। ਅਤੇ ਜਿਸ ਤਰ੍ਹਾਂ ਤੁਸੀਂ ਆਪਣਾ ਪਿਛਲੀ ਵੀਡੀਓਜ਼ ਮੇਰੀ ਵੇਖੀ ਹੋਣੀ ਦੋਸਤੋ, ਅਤੇ ਆਪਣਾ ਰੋਮੀਓ ਵੁਲਫ ਸੀ ਜਿਹੜਾ ਮੇਰੇ ਕੋਲ, ਉਹਦੇ ਮੁਤਲਕ ਆਪਾਂ ਵੀਡੀਓ ਬਣਾਈ, ਦੋਸਤਾਂ ਨਾਲ ਉਹਦੀ ਡਾਕੂਮੈਂਟਰੀ ਸ਼ੇਅਰ ਕੀਤੀ, ਕਿਸ ਤਰ੍ਹਾਂ ਹੋਇਆ, ਕੀ ਵਾਕਿਆ ਹੋਇਆ, ਹਰ ਗੱਲ ਦੋਸਤਾਂ ਨਾਲ ਸ਼ੇਅਰ ਕੀਤੀ। ਅਤੇ ਉਹਦੇ ਰਿਸਪੋਂਸ ਤੋਂ ਬਾਅਦ ਇੱਕ ਬੜੇ ਹੀ ਅੱਛੇ ਮੈਸੇਜ ਔਰ ਅੱਛੇ ਹੀ ਕੁਸ਼ਚਨ ਦੇ ਨਾਲ, ਕੁਸ਼ਚਨ ਕਹਿ ਲਓ ਕਿ ਆਪਣਾ ਇੱਕ ਸਬਸਕ੍ਰਾਈਬਰ ਨੇ ਕੀਤਾ ਜੀ ਆਸਫ ਭਾਈ ਨੇ ਫਰੋਮ ਮੁਲਤਾਨ, ਉਹਨਾਂ ਦੇ ਕੁਸ਼ਚਨ ਦਾ ਆਂਸਰ ਕਰਨ ਵਾਸਤੇ। ਜਿਸ ਤਰ੍ਹਾਂ ਕਿ ਵੀਡੀਓ ਦੇ ਲਾਸਟ 'ਚ ਮੈਂ ਤੁਹਾਨੂੰ ਦੱਸਿਆ ਸੀ ਦੋਸਤਾਂ ਨੂੰ ਕੁਛ ਕਿ ਇਨਸ਼ਾਅੱਲਾ ਤਾਲਾ ਵਕਤਨ ਫਵਕਤਨ ਜਿਹੜਾ ਹੈਗਾ ਵਾ ਆਪਾਂ ਵੀਡੀਓ ਬਣਾਵਾਂਗੇ, ਕਿ ਕੁਸ਼ਚਨ ਤੁਸੀਂ ਕਰੋਗੇ, ਇਨਸ਼ਾਅੱਲਾ ਤਾਲਾ ਆਪਾਂ ਇੱਕ ਵੀਡੀਓ ਦੀ ਸੂਰਤ ਦੇ ਵਿੱਚ ਉਹਦਾ ਤੁਹਾਨੂੰ ਆਂਸਰ ਦੇਵਾਂਗੇ। ਅਤੇ ਉਸੇ ਸਿਲਸਿਲੇ ਜਨਾਬ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਸਕਰੀਨ 'ਤੇ। ਅਤੇ ਉਮੀਦ ਕਰਾਂਗੇ ਦੋਸਤਾਂ ਨੂੰ ਵੀਡੀਓ ਅੱਜ ਦੀ ਅੱਛੀ ਲੱਗੀ ਹੋਏਗੀ। ਜੇ ਅੱਛੀ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਅਤੇ ਪੰਜਾਬੀ ਸ਼ੌਕ ਤੁਹਾਨੂੰ ਸਬਸਕ੍ਰਾਈਬ ਕਰ ਦਿਓ। ਅਤੇ ਇਸ ਤਰ੍ਹਾਂ ਦੀ ਜਿਹੜੀ ਡੌਗ ਸੀ ਇਨਫੋਰਮੇਸ਼ਨ ਵਾਲੀ ਵੀਡੀਓ ਹੁੰਦੀ ਆ, ਇਹ ਕਾਇੰਡਲੀ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ। ਜਿਹੜੇ ਸ਼ੌਕੀਨ ਦੋਸਤ ਨੇ ਔਰ ਜਿਸ ਸਵਾਲ ਦੇ ਜਿਸ ਟੌਪਿਕ ਦੇ ਅਸੀਂ ਗੱਲ ਕਰਨ ਲੱਗੇ ਹਾਂ, ਬਹੁਤ ਸਾਰੇ ਦੋਸਤਾਂ ਨੂੰ ਇਹ ਮਸਾਇਲ ਪੈਦਾ ਹੋਣਗੇ ਉਹਨਾਂ ਦੀ ਆਪਣਾ ਲਾਈਫ ਦੇ ਵਿੱਚ, ਉਹਨਾਂ ਦੇ ਦੌਰਾਨ ਸ਼ੌਕ 'ਚ ਦੌਰਾਨ ਪੀਰੀਅਡ ਇਹ ਚੀਜ਼ਾਂ ਉਹਨਾਂ ਨੂੰ ਵੇਖਣ ਨੂੰ ਮਿਲੀਆਂ ਹੋਣਗੀਆਂ। ਅਤੇ ਇਨਸ਼ਾਅੱਲਾ ਤਾਲਾ ਅੱਜ ਆਪਾਂ ਇੱਕ ਅੱਛੀ ਵੀਡੀਓ ਦਾ ਆਗਾਜ਼ ਕਰਨ ਲੱਗੇ ਹਾਂ ਜੀ ਦੋਸਤੋ। ਅਤੇ ਇਨਸ਼ਾਅੱਲਾ ਤਾਲਾ ਅਸੀਂ ਅੱਜ ਆਪਣਾ ਇੱਕ ਅੱਛੀ ਵੀਡੀਓ ਦਾ ਆਗਾਜ਼ ਕਰਨ ਲੱਗੇ ਹਾਂ। ਅਤੇ ਸਭ ਤੋਂ ਪਹਿਲੇ ਤੁਹਾਡੇ ਨਾਲ ਆਪਣਾ ਜਿਨ੍ਹਾਂ ਨੇ ਕੁਸ਼ਚਨ ਕਰਨ ਵਾਲੇ ਨੇ ਆਪਣੇ ਸਬਸਕ੍ਰਾਈਬਰ, ਉਹਨਾਂ ਦਾ ਨਾਮ ਸ਼ੇਅਰ ਕਰੀਏ। ਆਸਫ ਭਾਈ ਇਹਨਾਂ ਦਾ ਨਾਮ ਆ, ਆਸਫ ਆ ਕਿ ਆਤਫ ਆ, ਮੇਰੇ ਜ਼ਿਹਨ 'ਚ ਨਿਕਲ ਗਿਆ ਜਨਾਬ, ਰੀਲੀ ਵੈਰੀ ਸੋਰੀ, ਕਿਉਂਕਿ ਇੱਕ ਦੋ ਦਿਨ ਤੋਂ ਤਬੀਅਤ ਵੀ ਨਹੀਂ ਠੀਕ ਹੈਗੀ, ਉਹ ਤੋਂ ਫਿਰ ਕੰਮ ਦਾ ਬੋਝ ਵੀ ਤੁਹਾਨੂੰ ਪਤਾ ਸਾਰੇ ਮਾਮਲਾ। ਅੱਜ ਵੀ ਜਰਮਨ ਸ਼ੈਫਰਡ ਪੇਅਰ ਲਾਇਆ ਸੀਗਾ, ਉਹ ਅੱਜ ਕਾਰਗੋ ਕਰਵਾਇਆ, ਇਨਸ਼ਾਅੱਲਾ ਤਾਲਾ ਤੁਹਾਨੂੰ ਵੀ ਨੈਕਸਟ ਵੀਡੀਓ ਮਿਲੇਗੀ। ਅਤੇ ਉਹ ਭੇਜਣੇ ਆਪਾਂ ਡਿੰਗਾ ਦੇ ਵਿੱਚ। ਚਲੋ ਉਹ ਇੱਕ ਤਾਂ ਆਪਣਾ ਟੌਪਿਕ ਲੈਦਾ ਵਾ, ਆਪਣੇ ਟੌਪਿਕ ਤੋਂ ਆਪਾਂ ਚੇਂਜ ਨਹੀਂ ਕਰਨਾ, ਲਾਈਨ ਤੋਂ ਹਟਾਂਗੇ, ਵੀਡੀਓ ਵੇਖਣ ਦਾ ਮਜ਼ਾ ਨਹੀਂ ਆਏਗਾ, ਵੀਡੀਓ ਬਣਾਉਣ ਦੀ ਚਸ ਨਹੀਂ ਆਏਗੀ। ਅਤੇ ਦੋਸਤੋ ਕੁਸ਼ਚਨ ਆਸਫ ਭਾਈ ਨੇ ਇਹ ਕੀਤਾ ਕਿ ਅਰਸਲਾਨ ਭਾਈ ਵਟਸਐਪ ਦੇ ਉੱਪਰ ਉਹਨਾਂ ਨੇ ਮੈਨੂੰ ਇਹ ਕੁਸ਼ਚਨ ਕੀਤਾ, ਕਮੈਂਟਸ ਦੇ ਵਿੱਚ ਨਹੀਂ, ਇਨਸ਼ਾਅੱਲਾ ਤਾਲਾ ਆਪਾਂ ਕਮੈਂਟਸ ਦੇ ਵਿੱਚ ਵੀ ਤੁਹਾਨੂੰ ਜਿਹੜੇ ਹੈਗੇ ਆ ਤੁਹਾਡੇ ਕੋਈ ਕੁਸ਼ਚਨ ਆਏ ਹੋਣੇ ਆ, ਉਹ ਵੀ ਕੋਸ਼ਿਸ਼ ਕਰਾਂਗੇ ਕਿ ਅੱਜ ਨਾਲ ਤੁਹਾਨੂੰ ਗਾਈਡ ਕਰੀਏ, ਉਹਨਾਂ ਦੇ ਵੀ ਆਨਸਰ ਤੁਹਾਨੂੰ ਵੀਡੀਓ ਜ਼ਰੀਏ ਦੇਈਏ। ਆਸਫ ਭਾਈ ਨੇ ਸਵਾਲ ਕੀਤਾ ਕਿ ਅਰਸਲਾਨ ਭਾਈ ਪਾਕਿਸਤਾਨ ਦੇ ਵਿੱਚ ਇੱਕ ਪੈਟ ਡੌਗ ਘਰ ਦੇ ਵਿੱਚ ਰੱਖਣ ਵਾਸਤੇ ਕੀ ਕਾਨੂੰਨ ਆ, ਕੀ ਲਾਭ ਆ, ਕਿ ਤੁਹਾਡੇ ਇਲਮ ਦੇ ਵਿੱਚ ਜਿਹੜੀ ਚੀਜ਼ ਹੋਵੇ ਕਿ ਸਾਨੂੰ ਸ਼ੇਅਰ ਕਰੋ, ਕਿ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਮੇਰੇ ਵੀ ਨੇਬਰ ਇਸ ਤਰ੍ਹਾਂ ਮੈਨੂੰ ਪਰੇਸ਼ਾਨ ਕਰ ਰਿਹਾ ਕਿ ਤੂੰ ਡੌਗ ਘਰ 'ਚ ਰੱਖਿਆ, ਇਹਨੂੰ ਬਾਹਰ ਕੱਢ ਦੇ, ਛੱਡ ਦੇ। ਇਹ ਬਹੁਤ ਅੱਛਾ ਸਵਾਲ ਕੀਤਾ, ਮੈਨੂੰ ਦਿਲੀ ਖੁਸ਼ੀ ਹੋਈ, ਮੈਂ ਕਿਹਾ ਚਲੋ ਜੀ ਬੜਾ ਅੱਛਾ ਰਿਸਪੋਂਸ ਆਇਆ, ਇਹਦੇ ਵੀਡੀਓ ਹੋਣੀ ਚਾਹੀਦੀ ਹੈ ਇਨਸ਼ਾਅੱਲਾ ਤਾਲਾ। ਅਤੇ ਦੋਸਤੋ ਗੱਲ ਕਰਨ ਲੱਗੇ ਆਪਾਂ ਹੁਣ ਜੀ ਅੱਜ ਦੇ ਟੌਪਿਕ ਦੀ। ਉਹਨਾਂ ਨੇ ਸਵਾਲ ਕੀਤਾ ਕਿ ਅਰਸਲਾਨ ਬਾਈ ਮੈਂ ਘਰ 'ਚ ਪੈਟ ਰੱਖਿਆ ਵਾ, ਆਇਆ ਪਾਕਿਸਤਾਨ ਦੇ ਵਿੱਚ ਪੈਟ ਰੱਖਣ ਦੇ ਮੁਤਲਕ ਕੀ ਕਾਨੂੰਨ ਆ, ਕੀ ਲਾਭ ਆ। ਮੈਂ ਅਰਸਾ ਤਕਰੀਬਨ 2-3 ਸਾਲ ਤੋਂ ਇਸ ਚੀਜ਼ ਨੂੰ ਫੇਸ ਕਰ ਰਿਹਾ, 2016 ਤੋਂ ਲੈ ਕੇ 21 ਤੱਕ, ਯਾਨੀ ਕਹਿ ਲਓ ਕਿ 21-20 ਤੱਕ 3-4 ਸਾਲ ਮੈਂ ਚੀਜ਼ ਨੂੰ ਫੇਸ ਕੀਤਾ। ਮੈਂ ਕਿਸੇ ਨੂੰ ਤੁਹਾਨੂੰ ਦਿਖਾਵਾਂਗਾ, ਮੇਰੇ ਕੋਲ ਆਲ ਨੋਟੀਫਿਕੇਸ਼ਨ ਵੀ ਪਏ ਨੇ ਜਿਹੜੇ ਮੇਰੇ ਮਤਲਬ ਸੁਸਾਇਟੀ ਵਾਲਿਆਂ ਨੇ ਮੇਰੇ ਘਰ ਭੇਜੇ ਸੀਗੇ, ਕਿ ਯਾਨੀ ਇਸ ਚੀਜ਼ ਦੇ ਵਿੱਚ ਮੇਰਾ ਥੋੜ੍ਹਾ ਜਿਹਾ ਤਜਰਬਾ ਹੈਗਾ ਵਾ। ਬਾਕੀ ਜੇ ਮੇਰੀ ਕੋਈ ਆਪਣਾ ਗੱਲ ਗਲਤ ਹੋਵੇ, ਕੋਈ ਰਾਏ ਗਲਤ ਹੋਵੇ, ਕਿਸੇ ਗੱਲ 'ਚ ਮੈਂ ਆਪਣਾ ਰੋਂਗ ਵੇ ਜਾ ਰਿਹਾ ਹਾਂ, ਤਾਂ ਕਾਇੰਡਲੀ ਕਮੈਂਟ ਕਰਕੇ ਮੈਨੂੰ ਦੱਸਿਓ। ਇਨਸ਼ਾਅੱਲਾ ਤਾਲਾ ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਦੀ ਵੀਡੀਓ ਬਣਾਵਾਂਗੇ ਔਰ ਉਹਨੂੰ ਆਪਾਂ ਅੱਛੇ ਤਰੀਕੇ ਨਾਲ ਬਿਹਤਰ ਕਰਨ ਦੇ ਨਾਲ ਬਿਹਤਰ ਤਰੀਕੇ ਨਾਲ ਦੋਸਤਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਇੱਕ ਕੋਸ਼ਿਸ਼ ਆ, ਠੀਕ ਆ, ਅਸੀਂ ਦੱਸ ਸਕਦੇ ਹਾਂ, ਸਮਝਾ ਸਕਦੇ ਹਾਂ, ਅਮਲ ਕਰਨਾ ਬਾਕੀ ਤੁਹਾਡੀ ਜ਼ਿੰਮੇਦਾਰੀ ਹੈ। ਅਤੇ ਜੀ ਦੋਸਤੋ ਅੱਜ ਉਹਨਾਂ ਨੇ ਸਵਾਲ ਕੀਤਾ, ਜਿਹਦਾ ਜਵਾਬ ਕਰੀਏ ਕਿ ਪਾਕਿਸਤਾਨ ਦੇ ਵਿੱਚ ਜਨਾਬੇ ਆਲੀ, ਠੀਕ ਆ, ਬਾਕੀ ਤੁਹਾਨੂੰ ਪਤਾ ਹੀ ਆ ਪਾਕਿਸਤਾਨ ਦਾ ਨਾਂ ਹੀ ਪਾਕ ਆ, ਬਾਕੀ ਤਾਂ ਹਰ ਕੰਮ ਇੱਥੇ ਬਸ ਤੁਹਾਡੇ ਮੇਰੇ ਵਰਗੇ ਬੰਦੇ ਕਰੀ ਜਾਂਦੇ ਆ। ਦੇਖੋ ਜੀ, ਪਾਕਿਸਤਾਨ ਦੇ ਵਿੱਚ ਐਸਾ ਕੋਈ ਲਾ ਨਹੀਂ ਹੈਗਾ, ਐਸਾ ਕੋਈ ਕਾਨੂੰਨ ਨਹੀਂ ਹੈਗਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਪੈਟ ਨਾ ਰੱਖ ਸਕੋ। ਪੈਟ ਕੀ ਚੀਜ਼ ਆ? PET ਇੱਕ ਜਸਟ 3 ਲਫਜ਼ਾਂ ਦਾ ਇੱਕ ਛੋਟਾ ਜਿਹਾ ਜਿਹੜਾ ਹੈਗਾ ਵਾ ਇੱਕ ਅਲਫਾਜ਼ ਆ, 3 ਸਪੈਲਿੰਗ ਬਣਦੇ ਆ PET, ਠੀਕ ਆ। ਪੈਟ ਦਾ ਮਤਲਬ ਅਸੀਂ ਆਪਣੀ ਜ਼ਬਾਨ 'ਚ ਗੱਲ ਕਰਦੇ ਹਾਂ, ਦੇਸੀ ਜ਼ਬਾਨ ਪੰਜਾਬੀ 'ਚ, ਕਿ ਪਾਲਤੂ ਜਾਨਵਰ ਨੂੰ ਕਹਿੰਦੇ ਆ ਜੀ। ਪਾਲਤੂ ਇਹ ਵੀ ਉਰਦੂ ਦਾ ਜਾਨਵਰ ਆਪਣਾ ਲਫਜ਼ ਹੈਗਾ, ਕਿ ਅਸੀਂ ਪਾਲਤੂ ਜਾਨਵਰ ਜਿਹੜਾ ਹੁੰਦਾ ਨਾ ਜਿਹਨੂੰ ਅਸੀਂ ਘਰ 'ਚ ਪਾਲ ਸਕਦੇ ਹਾਂ, ਪਾਲਤੂ ਦਾ ਮਤਲਬ ਪਾਲਣਾ, ਠੀਕ ਹੈ। ਇੱਕ ਐਸਾ ਜਾਨਵਰ ਜਿਹਨੂੰ ਅਸੀਂ ਘਰ 'ਚ ਪਾਲ ਸਕਦੇ ਹਾਂ ਉਹਨੂੰ ਅਸੀਂ ਪਾਲਤੂ ਕਹਿੰਦੇ ਹਾਂ, ਆਪਣਾ ਪੈਟ ਕਹਿੰਦੇ ਹਾਂ। ਉਹਦੇ ਵਿੱਚ ਕਿਹੜੀਆਂ ਚੀਜ਼ਾਂ ਸ਼ੁਮਾਰ ਹੁੰਦੀਆਂ ਨੇ? ਉਹ 'ਚ ਬੱਕਰੀ ਆ ਜਾਂਦੀ ਆ, ਤੋਤਾ ਆ ਜਾਂਦਾ, ਮੁਰਗੀ ਆ ਜਾਂਦੀ ਹੈ ਜੀ, ਔਰ ਤੁਹਾਡਾ ਆਪਣਾ ਕਿਸੇ ਕਿਸਮ ਦਾ ਕੋਈ ਪੈਰਟਸ ਆ ਜਾਂਦਾ ਵਾ, ਹੈ ਮੁਰਗੀਆਂ ਨੇ ਮਤਲਬ ਆ ਗਈਆਂ, ਤੁਸੀਂ ਖਰਗੋਸ਼ ਵੀ ਘਰ 'ਚ ਰੱਖ ਸਕਦੇ ਹਾਂ, ਮੈਂ ਇਹ ਵੀ ਪੈਟ ਦੇ ਜ਼ਿੰਮੇ ਜਾਂਦੇ ਨੇ, ਡੋਗਸ ਆਉਂਦੇ ਆ, ਕੈਟਸ ਆਉਂਦੇ ਆ, ਅਤੇ ਇਸ ਤਰ੍ਹਾਂ ਦੇ ਬੇਸ਼ੁਮਾਰ ਜਾਨਵਰ ਨੇ, ਠੀਕ ਹੈ। ਹੁਣ ਲਾਰਜ ਜਿਹੜੇ ਨੇ ਫਾਰਮਿੰਗ ਦੇ ਹਵਾਲੇ ਨਾਲ, ਜਿਸ ਤਰ੍ਹਾਂ ਤੁਸੀਂ ਆਪਣਾ ਮੱਝਾਂ ਗਾਵਾਂ ਦੀ ਗੱਲ ਕਰੋ, ਅਤੇ ਸ਼ੁਮਾਰ ਤਾਂ ਹੋ ਜਾਂਦੇ ਆ, ਮਗਰ ਉਹ ਤੁਸੀਂ ਪੈਟ ਦੇ ਵਿੱਚ ਸ਼ੁਮਾਰ ਕਰ ਸਕਦੇ ਆ, ਘਰ 'ਚ ਵੀ ਰੱਖ ਸਕਦੇ ਆ ਤੁਸੀਂ, ਸਿਰਫ ਸ਼ਹਿਰਦਾਰੀਆਂ ਦੇ ਵਿੱਚ ਇਸ ਕਰਕੇ ਉਹਨਾਂ ਮਨਾ ਫਰਮਾਇਆ ਗਿਆ ਕਿ ਆਪਣਾ ਤੁਸੀਂ ਜਦੋਂ ਉਹਦਾ ਵੇਸਟੇਜ ਜਿਹੜਾ ਹੁੰਦਾ, ਉਹਦਾ ਗੋਬਰ ਵਗੈਰਾ, ਉਹ ਲੋਕ ਨਾਲੀਆਂ 'ਚ ਬਹਾ ਕੇ ਸੀਵਰੇਜ ਕਰ ਦਿੰਦੇ ਸੀ, ਗਟਰ ਭਰਨ ਦੀ ਵਜ੍ਹਾ ਨਾਲ ਗਟਰ ਬੰਦ ਹੋ ਗਏ, ਇਸ ਕਰਕੇ ਕੁਛ ਕਾਨੂੰਨ ਦੇ ਤਹਿਤ
ਉਹਦੇ ਨੁਕਸਾਨਾਤ ਹੋਣਗੇ ਉਹ ਤੁਹਾਨੂੰ ਫੇਸ ਕਰਨੇ ਪੈਣਗੇ। ਹੁਣ ਉਹਨੇ ਆਪਣੀ ਵੀਡੀਓ ਤਰਫ ਬਾਈ ਨੇ ਸਵਾਲ ਕੀਤਾ ਕਿ ਡੋਗ ਰੱਖ ਸਕਦੇ ਹਾਂ, ਐਸਾ ਪਾਕਿਸਤਾਨ 'ਚ ਕੋਈ ਕਾਨੂੰਨ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਤੁਹਾਡਾ ਪੈਟ ਰੱਖਣ ਤੋਂ ਮਨਾ ਕਰੇ। ਠੀਕ ਹੈ, ਲਾਸਟ ਦੋਸਤਾਂ ਨੂੰ ਯਾਦ ਹੋਏਗਾ ਅਤੇ ਕੁਛ ਅਰਸਾ ਪਹਿਲੇ ਕਰਾਚੀ 'ਚ ਇੱਕ ਵਾਕਿਆ ਹੋਇਆ ਸੀਗਾ, ਇੱਕ ਬੰਦੇ ਨੇ ਦੋ ਡੋਗਸ ਰੱਖੇ ਸੀਗੇ, ਜਰਮਨ ਸ਼ੈਫਰਡ, ਇੱਕ ਬਲੈਕ ਸੀ, ਇੱਕ ਬਲੈਕ ਐਂਡ ਟੈਨ ਸੀ। ਉਹਨੇ ਕੁੱਤੇ ਕਿਤੇ ਨੇ ਖੁੱਲ੍ਹੇ ਛੱਡੇ ਪਿਸ਼ਾਬ ਕਰਨ ਵਾਸਤੇ, ਉਹ ਇੱਕ ਵਕੀਲ ਗੁਜ਼ਰ ਰਿਹਾ ਸੀਗਾ ਜੀ। ਅਤੇ ਉਹ ਕੁਛ ਅਰਸਾ ਪਹਿਲੇ ਇੱਕ ਵਾਕਿਆ ਹੋਇਆ ਕਰਾਚੀ ਦੇ ਵਿੱਚ, ਦੋਸਤਾਂ ਨੂੰ ਅਗਰ ਯਾਦ ਹੋਵੇ ਜਾਂ ਕਈਆਂ ਨੂੰ ਨਹੀਂ ਪਤਾ ਹੋਣਾ, ਇਹ ਦੋ ਡੋਗ ਸੀਗੇ, ਇੱਕ ਬਲੈਕ ਜਰਮਨ ਸ਼ੈਫਰਡ, ਇੱਕ ਬਲੈਕ ਐਂਡ ਟੈਨ ਜਰਮਨ ਸ਼ੈਫਰਡ, ਦੋ ਡੋਗਸ ਦੋਸਤੋ ਜਿਨ੍ਹਾਂ ਨੇ ਆਪਣਾ ਇੱਕ ਬੰਦੇ 'ਤੇ ਅਟੈਕ ਕੀਤਾ। ਗਾਲਬਨ ਔਰ ਬੰਦਾ ਵਕੀਲ ਸੀ, ਕੌਣ ਸੀਗਾ, ਉਹਨਾਂ ਨੇ ਅਟੈਕ ਕੀਤਾ ਜੀ। ਅਤੇ ਉਹ ਖੈਰ ਉਹਨਾਂ ਨੇ ਪਨਿਸ਼ਮੈਂਟ ਦੇ ਵਿੱਚ ਗੱਲ ਤੈਅ ਹੋਈ ਕਿ ਦੋਵਾਂ ਕੁੱਤਿਆਂ ਨੂੰ ਜੀ ਜ਼ਹਿਰ ਦੇ ਕੇ ਮਾਰ ਦਿੱਤਾ ਜਾਏਗਾ। ਠੀਕ ਆ, ਅਗਰ ਦੁਬਾਰਾ ਮਾਲਕ ਇਸ ਤਰ੍ਹਾਂ ਕੋਈ ਜਾਨਵਰ ਰੱਖਦਾ ਅਤੇ ਛੱਡਦਾ, ਉਹਨੂੰ 10 ਲੱਖ ਜੁਰਮਾਨਾ ਹੋਏਗਾ। ਡਿਟੇਲ ਹੁਣ ਐਡੀ ਮੈਨੂੰ ਯਾਦ ਨਹੀਂ ਹੈਗੀ, ਮਗਰ ਉਹਨਾਂ ਨੇ ਜਾਨਵਰ ਜ਼ਾਇਆ ਕਰ ਦਿੱਤਾ ਸੀ, ਬੰਨ ਕੇ ਨਾ ਉਹਨਾਂ ਨੇ ਆਪਣਾ ਉਹਨਾਂ ਨੂੰ ਜ਼ਹਿਰ ਦੇ ਦਿੱਤਾ ਸੀਗਾ, ਜਿਹੜਾ ਕਿ ਨਿਹਾਇਤ ਹੀ ਅਫਸੋਸਨਾਕ ਵਾਕਿਆ ਸੀਗਾ ਇੱਕ ਡੋਗ ਲਵਰ ਵਾਸਤੇ। ਮੈਂ ਮਾਦਰਾ ਚਾਹੁੰਦਾ ਕਿ ਕੁਛ ਮਸਰੂਫੀਆਂ ਦੀ ਵਜ੍ਹਾ ਨਾਲ ਮੈਨੂੰ ਟਾਈਮ ਨਹੀਂ ਲੱਗਾ, ਔਰ ਨਾ ਹੀ ਮੈਂ ਇਸ ਲਾਈਨ 'ਤੇ ਸੀਗਾ ਕਿ ਇਸ ਤਰ੍ਹਾਂ ਦੋਸਤਾਂ ਨਾਲ ਵੀਡੀਓਜ਼ ਬਣਾਈਏ। ਇਨਸ਼ਾਅੱਲਾ ਤਾਲਾ ਹੁਣ ਲਾਈਨ ਚੇਂਜ ਕੀਤੀ ਹੈ, ਕਾਫੀ ਦੋਸਤਾਂ ਨੇ ਮਸ਼ਵਰਿਆਂ ਨਾਲ ਨਾ ਆਪਾਂ ਆਪਣਾ ਸੈਟਅਪ ਸ਼ੁਰੂ ਕੀਤਾ ਵਾ, ਮਾਸ਼ਾਅੱਲਾ ਤੁਸੀਂ ਦੇਖ ਰਹੇ ਹੋ। ਅਤੇ ਇਸੇ ਤਰ੍ਹਾਂ ਦੋਸਤਾਂ ਨਾਲ ਕਮਿਊਨੀਕੇਸ਼ਨ ਹੋਏਗੀ, ਤਾਲੁਕਾਤ ਬਣਨਗੇ, ਰਾਬਤੇ ਹੋਣਗੇ। ਅਤੇ ਦੋਸਤੋ ਗੱਲ ਕਰ ਰਹੇ ਸੀਗੇ ਆਪਾਂ, ਉਹਨਾਂ ਨੇ ਅਟੈਕ ਕੀਤਾ ਜੀ, ਉਹਨੇ ਜੁਰਮਾਨਾ ਕਰ ਦਿੱਤਾ, ਇਹ ਗੱਲ ਗਲਤ ਆ। ਦੇਖੋ, ਤੁਸੀਂ ਇੱਕ ਪੈਟ ਰੱਖਦੇ ਆ ਪਾਲਤੂ ਕੁੱਤਾ, ਸਭ ਤੋਂ ਪਹਿਲੀ ਗੱਲ ਆਸ ਬਾਈ ਇਹ, ਤੁਸੀਂ ਕਦੀ ਕਿਸੇ ਦੇ ਸਾਹਮਣੇ ਵੀ ਥਾਣੇ, ਕਚਹਿਰੀ, ਪੰਚਾਇਤ, ਕਿਤੇ ਵੀ ਕੋਈ ਗੱਲ ਕਰਦੇ ਆ, ਤੁਸੀਂ ਕਤਨ ਇਹ ਨਹੀਂ ਕਹਿਣਾ ਕਿ ਮੇਰਾ ਕੁੱਤਾ, ਠੀਕ ਆ, ਤੁਸੀਂ ਗੱਲ ਕਹਿਣਾ ਮੇਰਾ ਪਾਲਤੂ ਕੁੱਤਾ, ਮੇਰਾ ਪਾਲਤੂ ਪੈਟ, ਮੇਰਾ ਪਾਲਤੂ ਜਾਨਵਰ, ਜਾਂ ਮੇਰਾ ਪੈਟ, ਪੈਟ ਹੁੰਦਾ ਹੀ ਪਾਲਤੂ, ਤਾਂ ਠੀਕ ਹੈ, ਤੁਸੀਂ ਇਹ ਲਫ਼ਜ਼ ਦਾ ਇਸਤੇਮਾਲ ਕਰਨਾ। ਕਿਤੇ ਰਿਟਨ ਲਿਖਣਾ ਲਿਖਣਾ ਮੇਰਾ ਪਾਲਤੂ ਜਾਨਵਰ ਜਾਂ ਮੇਰਾ ਪਾਲਤੂ ਕੁੱਤਾ, ਇਹ ਕਤਨ ਲਿਖਣਾ ਕਿ ਮੇਰਾ ਕੁੱਤਾ। ਪਾਲਤੂ ਦਾ ਲਫ਼ਜ਼ ਨਾਲ ਲਾਜ਼ਮੀ ਇਸਤੇਮਾਲ ਕਰਨਾ ਕਿ ਤੁਹਾਡਾ ਇੱਕ ਘਰੇਲੂ ਪੈਟ ਸੀਗਾ, ਤੁਸੀਂ ਉਹ ਘਰ ਦੇ ਵਿੱਚ ਰੱਖਿਆ ਹੋਇਆ ਸੀਗਾ। ਠੀਕ ਆ, ਅੱਗੇ ਹੁਣ ਆਉਂਦੇ ਆ ਜੀ ਤੁਸੀਂ ਆਪਣੀ ਵੀਡੀਓ ਦੇ, ਜਿਹੜਾ ਆਪਣਾ ਟੋਪਿਕ ਹੈ ਮੇਨ, ਉਹਦੀ ਵਾਪਸ ਆਉਂਦੇ ਉਸ ਤਰਫ, ਤੁਸੀਂ ਕੁੱਤਾ ਰੱਖ ਸਕਦੇ ਹਾਂ ਪਾਕਿਸਤਾਨ ਦੇ ਵਿੱਚ। ਜਿਹੜੀ ਇੱਕ ਰਾਏ ਮੇਰੀ ਆ, ਇੱਕ ਅੱਛੀ ਸ਼ਹਿਰੀ ਹੋਣ ਦੇ ਨਾਤੇ ਗੱਲ ਆ, ਤੁਸੀਂ ਸ਼ੌਕੀਆ ਤੌਰ 'ਤੇ ਆਪਣੇ ਘਰ ਪੈਟ ਰੱਖਿਆ ਹੋਇਆ। ਦੇਖੋ, ਕੋਈ ਵੀ ਨਹੀਂ ਚਾਹੁੰਦਾ ਕਿ ਤੁਹਾਡੇ ਤੋਂ ਤੁਹਾਡੇ ਗੁੰਮਸਾਏ ਪਰੇਸ਼ਾਨ ਹੋਣ, ਮੈਂ ਵੀ ਇਹ ਚੀਜ਼ ਨਹੀਂ ਚਾਹੁੰਦਾ, ਮਗਰ ਉਹਨਾਂ ਨੇ ਰੋਂਗ ਵੇ ਇਸਤੇਮਾਲ ਕੀਤਾ। ਠੀਕ ਹੈ, ਦੇਖੋ, ਅਗਰ ਤੁਹਾਡੇ ਘਰ ਕੋਈ ਐਸਾ ਪੈਟ ਆ ਜਿਹੜਾ ਸ਼ੋਰ ਬਹੁਤ ਜ਼ਿਆਦਾ ਕਰਦਾ ਵਾ, ਜਿਹੜਾ ਤੁਸੀਂ ਆਪਣਾ ਕੱਟਣ ਵੱਢਣ ਵਾਲਾ ਵਾ, ਤੁਹਾਨੂੰ ਡਰ ਖਤਰਾ ਵਾ, ਅਤੇ ਕੋਸ਼ਿਸ਼ ਕਰੋ ਕਿ ਤੁਸੀਂ ਸਭ ਤੋਂ ਪਹਿਲੇ ਅਗਰ ਕੋਈ ਜਾਨਵਰ ਰੱਖਦੇ, ਉਹਨੂੰ ਟ੍ਰੀਟਮੈਂਟ ਹੀ ਇੱਦਾਂ ਦਾ ਦਿਓ, ਉਹਨੂੰ ਤੁਸੀਂ ਟ੍ਰੇਨਡ ਹੀ ਇੱਦਾਂ ਦਾ ਕਰੋ ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਬਚਿਆ ਰਹੇ। ਉਹ ਸਿਰਫ ਉਦੋਂ ਬੋਲੇ ਜਦੋਂ ਕੋਈ ਬੰਦਾ ਹੋਵੇ, ਜੋ ਕੁੱਤਾ ਬਹੁਤਾ ਹੀ ਸ਼ੋਰ ਕਰਨ ਵਾਲਾ ਨਾ। ਦੇਖੋ, ਸਭ ਤੋਂ ਪਹਿਲੇ ਤਾਂ ਸ਼ੋਰ ਦੀ ਆਵਾਜ਼ ਤੁਹਾਡੇ ਘਰ ਆਏਗੀ, ਫਿਰ ਤੁਹਾਡੇ ਰਾਈਟ ਲੈਫਟ ਨੇਬਰਾਂ ਦੇ ਘਰ ਜਾਏਗੀ। ਠੀਕ ਆ, ਤੁਹਾਡੇ ਹਮਸਾਏ ਜਿਹੜੇ ਨੇ, ਗਵਾਂਢੀ ਤੁਹਾਡੇ, ਉਹਨਾਂ ਦੇ ਘਰ ਜਾਏਗੀ। ਅਤੇ ਕੋਸ਼ਿਸ਼ ਕਰੋ ਕਿ ਇੱਦਾਂ ਦਾ ਜਾਨਵਰ ਹੀ ਨਾ ਰੱਖੋ ਜਿਹੜਾ ਵੱਢਦਾ ਹੋਵੇ, ਮੁਸ਼ਕਲ ਹੁੰਦਾ। ਉਹ ਵੱਢਣ ਕੱਟਣ ਵਾਲੇ ਜਾਨਵਰ ਉੱਥੇ ਰੱਖਣੇ ਚਾਹੀਦੇ ਜਿੱਥੇ ਆਬਾਦੀ ਤੋਂ ਸਾਈਡ 'ਤੇ ਕੋਈ ਡੇਰਾ ਹੋਵੇ, ਜਿਸ ਤਰ੍ਹਾਂ ਅਸੀਂ ਹੁਣ ਲਿਆ ਹੋਇਆ ਜੀ, ਸਾਡਾ ਜ਼ਰਾ ਥੋੜ੍ਹਾ ਜਿਹਾ ਥੋੜ੍ਹਾ ਨਹੀਂ ਆਬਾਦੀ ਤੋਂ ਹਟ ਕੇ, ਮਗਰ ਖੇਤਾਂ ਦੇ ਵਿੱਚ ਆ। ਸਾਨੂੰ ਉੱਥੇ ਐਸੇ ਡੋਗ ਚਾਹੀਦੇ ਹੁੰਦੇ ਆ ਕਿ ਜਿਹੜੇ ਅਸੀਂ ਰਾਤ ਨੂੰ ਖੋਲੀਏ, ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿ ਗੈਰ ਬੰਦੇ ਦੀ ਐਂਟਰੀ ਨਾ ਹੋਵੇ। ਬਾਕੀ ਹਿਫਾਜ਼ਤ ਅੱਲਾਹ ਤਾਲਾ ਦੀ ਜ਼ਾਤ ਕਰਦੀ ਹੈ, ਇੱਕ ਸਿਰਫ ਇੱਕ ਨਾ ਅਲਰਟ ਕਰਨ ਦਾ ਨਿਸ਼ਾਨਾ ਹੀ ਆ, ਇੱਕ ਜ਼ਰੀਆ ਹੀ ਆ। ਅਤੇ ਸਭ ਤੋਂ ਪਹਿਲੇ ਤੁਸੀਂ ਡੋਗਸ ਪਾਲਦੇ ਆ, ਤੁਸੀਂ ਉਹਦੀ ਵੈਕਸੀਨੇਸ਼ਨ ਮੁਕੰਮਲ ਕਰੋ। ਠੀਕ ਹੈ, ਵੈਕਸੀਨੇਸ਼ਨ ਉਹਦੀ ਮੁਕੰਮਲ ਕਰਾਓ, ਖਾਸ ਕਰਕੇ ਉਹਦੀ ਰੈਬਿਸ ਦੀ ਵੈਕਸੀਨੇਸ਼ਨ। ਰੈਬਿਸ ਕੀ ਹੁੰਦਾ ਵਾ, ਜਦੋਂ ਜਿਹਨੂੰ ਅਸੀਂ ਹਲਕਾਓ ਦੇ, ਲੋਕ ਆਸਾਨੀ ਨਾਲ ਤੁਹਾਨੂੰ ਸਮਝਾਵਾਂ, ਲੋਕ ਕਹਿੰਦੇ ਆ ਕਿ ਹਲਕਾਓ ਦੇ ਟੀਕੇ, ਰੈਬਿਸ ਦਾ ਟੀਕਾ ਲਵਾਓ ਤਾਂ ਕਿ ਕਿਸੇ ਨੂੰ ਵੱਢ ਲਵੇ ਅਤੇ ਉਹਦੇ ਵਿੱਚ ਰੈਬਿਸ ਦਾ ਇਨਫੈਕਸ਼ਨ ਪੈਦਾ ਨਾ ਹੋਵੇ, ਉਹਨੂੰ ਹਲਕਾਓ ਦੇ ਜਰਾਸੀਮ ਉਹਦੇ ਵਿੱਚ ਮੁੰਤਕਿਲ ਨਾ ਹੋਣ। ਇੰਝ ਤੁਹਾਡੀ ਵੀ ਸੇਫਟੀ ਹੈ, ਕੱਲ੍ਹ ਨੂੰ ਤੁਹਾਨੂੰ ਕੱਟ ਸਕਦਾ, ਤੁਹਾਡੇ ਬੱਚੇ ਨੂੰ ਕੱਟ ਸਕਦਾ, ਕੋਈ ਮਾਮਲਾ ਬਣ ਸਕਦਾ ਜ਼ਿੰਦਗੀ 'ਚ। 250 ਤੋਂ 300 ਰੁਪਏ ਦੀ ਵੈਕਸੀਨੇਸ਼ਨ ਆਉਂਦੀ ਆ, ਇਸ ਟੋਪਿਕ 'ਤੇ ਵੀ ਕਿਸੇ ਨੇ ਆਪਾਂ ਵੀਡੀਓ ਬਣਾਵਾਂਗੇ। ਅਤੇ ਦੋਸਤੋ, ਵੈਕਸੀਨੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਉਹਦਾ ਰਿਕਾਰਡ ਹੋਣਾ ਚਾਹੀਦਾ, ਪੈਟ ਪਾਸਪੋਰਟ ਦੇ ਜ਼ਰੀਏ ਹੋਵੇ, ਤਸਵੀਰ ਦੇ ਜ਼ਰੀਏ, ਵੀਡੀਓ ਦੇ ਜ਼ਰੀਏ, ਜਾਂ ਤੁਹਾਡੇ ਕੋਲ ਪਰੂਫ ਹੋਣਾ ਚਾਹੀਦਾ। ਅਤੇ ਹੁਣ ਇੱਕ ਤਾਂ ਤੁਹਾਡਾ ਇਹ ਕੰਮ ਹੋ ਗਿਆ, ਜਿਸ ਤਰ੍ਹਾਂ ਮੇਰਾ ਜਦੋਂ ਸ਼ੁਰੂ ਸੁਸਾਇਟੀ ਵਾਲਿਆਂ ਨਾਲ ਮਸਲਾ ਬਣਿਆ ਸੀ ਨਾ, ਉਹ ਹੁਣ ਤਾਂ ਇਹਨਾਂ ਨੇ ਆਪਣਾ ਮਹਿਕਮਾ ਜਿਹੜਾ ਹੈਗਾ ਵਾ, ਆਪਣਾ ਕੀ ਨਾਂ ਇਹਨਾਂ ਦਾ ਯਾਰ, ਲਾਈਫ ਸਟਾਕ ਵਾਲੇ ਜਿਹੜੇ ਆ, ਡੰਗਰ ਡਾਕਟਰਾਂ ਨਾਲ ਜਿਹੜੇ ਹੋਸਪਿਟਲ ਬਣੇ ਹੋਏ ਆ, ਇੱਥੇ ਜਿਹੜਾ ਤੁਸੀਂ ਜਾਂਦੇ ਆਪਣਾ ਸਰਕਾਰੀ, ਇਹ ਤੁਹਾਡਾ ਨੰਬਰ ਲੈਂਦੇ ਨੇ, ਤੁਹਾਡਾ ਇਲਾਜ ਹੁੰਦਾ, ਤੁਹਾਨੂੰ ਇੱਕ SMS ਆ ਜਾਂਦਾ ਜੀ ਕਿ ਆਪਕੇ ਮੁਤਲਕਾ ਜਾਨਵਰ ਦਾ ਇਲਾਜ ਕਰ ਦਿਆ ਗਿਆ ਹੈ। ਠੀਕ ਹੈ, ਤੁਸੀਂ ਉਹ ਮੈਸੇਜ ਸੇਵ ਕਰੋ, ਜਿਸ ਤਰ੍ਹਾਂ ਮੈਂ ਸੇਵ ਕਰਦਾ ਸੀ। ਠੀਕ ਹੈ, 9211 ਤੋਂ ਗੱਲਬਾਤ ਨੂੰ ਮੈਸੇਜ ਆਉਂਦਾ ਵਾ, ਤੁਸੀਂ ਉਹ ਮੈਸੇਜ ਆਪਣੇ ਕੋਲ ਸੇਫ ਰੱਖੋਗੇ, ਅਤੇ ਤੁਹਾਨੂੰ ਮੈਸੇਜ ਆਪਣਾ, ਤੁਹਾਡਾ ਇਹ ਵੀ ਪਰੂਫ ਹੋਏਗਾ ਕਿ ਭਾਈ ਮੈਂ ਵੀਕਲੀ ਜਾਂ ਮੰਥਲੀ ਜਾਂ 15 ਡੇਜ਼ ਬਾਅਦ ਆਪਣੇ ਪੈਟ ਦਾ ਚੈੱਕਅਪ ਕਰਵਾ ਰਿਹਾ, ਮੇਰਾ ਪੈਟ ਹੈਲਥੀ ਵੈਲਥੀ ਆ, ਤਾਂ ਕਿ ਕੱਲ੍ਹ ਨੂੰ ਕੋਈ ਬੰਦਾ ਇਹ ਨਾ ਕਹੇ ਕਿ ਯਾਰ ਇਹਨੂੰ ਐਸੀ ਕੋਈ ਬਿਮਾਰੀ ਆ ਜਿਹਦੇ ਨਾਲ ਅਸੀਂ, ਸਾਨੂੰ ਮਤਲਬ ਮਸਲਾ ਬਣ ਸਕਦਾ, ਸਾਡੇ ਬੱਚਿਆਂ ਨੂੰ ਬਣ ਸਕਦਾ, ਕਿਉਂਕਿ ਕੈਟਸ ਤੋਂ, ਖਾਸ ਕਰਕੇ ਬਿੱਲੀਆਂ ਤੋਂ ਬਹੁਤ ਸਾਰੀਆਂ
ਠੀਕ ਹੈ, ਉਹ ਕੁੱਤੇ ਨੂੰ ਕੁੱਤੇ ਲੱਗ ਸਕਦੀ ਹੈ, ਇਨਸਾਨ ਨੂੰ ਬਹੁਤ ਘੱਟ ਚਾਂਸ ਹੁੰਦੇ। ਹਾਂ ਠੀਕ ਹੈ, ਜਰਾਸੀਮ ਹੁੰਦੇ ਆ, ਦੇਖੋ ਕੁੱਤਾ ਨਾਪਾਕ ਨਹੀਂ ਹੈਗਾ ਮੁਕੰਮਲ ਤੌਰ 'ਤੇ, ਕੁੱਤੇ ਦਾ ਸਿਰਫ ਥੁੱਕ ਅਤੇ ਲਾਭ ਜਿਹੜਾ ਹੈ ਨਾਪਾਕ ਆ, ਕੁੱਤਾ ਮੁਕੰਮਲ ਨਾਪਾਕ ਨਹੀਂ ਹੈਗਾ। ਤੁਸੀਂ ਅਗਰ ਕੁੱਤਾ ਤੁਹਾਡੇ ਕੱਪੜਿਆਂ ਨਾਲ ਲੱਗਦਾ, ਤੁਹਾਡੇ ਹੱਥਾਂ ਨਾਲ ਲੱਗਦਾ, ਤੁਸੀਂ ਨਮਾਜ਼ ਪੜ੍ਹ ਸਕਦੇ ਹਾਂ, ਠੀਕ ਹੈ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਬਹਰਹਾਲ ਦੇਖੋ ਨਾ, ਜਰਾਸੀਮ ਹਰ ਚੀਜ਼ 'ਚ ਹੁੰਦੇ ਆ। ਅਸੀਂ ਮਿੱਟੀ ਨੂੰ ਹੱਥ ਲਾਉਂਦੇ ਹਾਂ, ਅਸੀਂ ਸਾਬਣ ਲਾ ਕੇ ਹੱਥ ਧੋਂਦੇ ਹਾਂ ਕਿ ਯਾਰ ਹੱਥ ਚੰਗੀ ਤਰ੍ਹਾਂ ਸਾਫ਼ ਹੋ ਜਾਣ, ਕਿਉਂ? ਸਾਨੂੰ ਲੱਗਦਾ ਸਾਡੇ ਹੱਥ ਗੰਦੇ ਹੋ ਗਏ। ਜਦੋਂ ਅਸੀਂ ਡੋਗਸ ਨੂੰ ਹੱਥ ਲਾਉਂਦੇ ਹਾਂ, ਸਾਨੂੰ ਜ਼ਾਹਰੀ ਤਾਂ ਲੱਗਦਾ ਕਿ ਸਾਡੇ ਹੱਥ ਬਿਲਕੁਲ ਸਾਫ਼ ਨੇ, ਬਹਰਹਾਲ ਸਾਡੇ ਐਕਚੁਅਲੀ ਹੱਥ ਜਿਹੜੇ ਆ ਇਹ ਗੰਦੇ ਹੋ ਚੁੱਕੇ ਹੁੰਦੇ ਆ। ਅਤੇ ਗੱਲ ਕਰ ਰਹੇ ਸੀਗੇ ਕਿ ਪਾਕਿਸਤਾਨ ਜੈਸਾ ਕੋਈ ਕਾਨੂੰਨ ਨਹੀਂ ਹੈਗਾ, ਮਗਰ ਇੱਕ ਅੱਛੇ ਸ਼ਹਿਰੀ ਹੋਣ ਦੇ ਨਾਤੇ ਤੁਸੀਂ ਕੋਸ਼ਿਸ਼ ਇਹ ਕਰੋ ਕਿ ਤੁਸੀਂ ਉਹਦੀ ਵੈਕਸੀਨੇਸ਼ਨ ਕਰਾਓ, ਉਹਦੀ ਪ੍ਰੋਪਰ ਆਪਣਾ ਚੈੱਕਅਪ ਕਰਵਾਓ, ਮੰਥਲੀ ਕਰਵਾਓ ਜਾਂ 2 ਮਹੀਨੇ ਬਾਅਦ ਕਰਾਓ ਜਾਂ 15 ਦਿਨਾਂ ਬਾਅਦ, ਜਿਹੜਾ ਵੀ ਤੁਹਾਡੀ ਰੂਟੀਨ ਸੈੱਟ ਹੁੰਦੀ ਹੈ ਜੋਬ ਦੇ ਹਵਾਲੇ ਨਾਲ, ਬਿਜ਼ਨਸ ਦੇ ਹਵਾਲੇ ਨਾਲ, ਤੁਸੀਂ ਉਹਦਾ ਚੈੱਕਅਪ ਕਰਾ ਕੇ ਆਪਣੇ ਕੋਲ ਰਿਕਾਰਡ ਲਾਜ਼ਮੀ ਰੱਖਿਆ ਕਰੋ। ਸਭ ਤੋਂ ਵੱਡੀ ਗੱਲ, ਰਿਕਾਰਡ ਰੱਖੋਗੇ। ਦੇਖੋ ਮੇਰਾ ਕੰਮ ਹੈਗਾ ਸੇਲ ਪਰਚੇਜ਼ ਦਾ, ਮੈਂ ਇੱਧਰੋਂ ਲਿਆ ਉੱਧਰ ਦੇ ਦਿੱਤਾ ਉੱਧਰੋਂ ਲਿਆ, ਮੈਂ ਇਹਨਾਂ ਝੰਝਟ 'ਚ ਨਹੀਂ ਪੈਂਦਾ। ਜਿਹੜਾ ਤੁਸੀਂ ਜਾਨਵਰ ਰੱਖਣਾ ਨਾ, ਜਿਹਨੂੰ ਪੈਟ ਬਣਾ ਕੇ ਤੁਸੀਂ ਰੱਖਣਾ ਵਾ, ਤੁਸੀਂ ਉਹ ਕੰਮ ਨੂੰ ਕਰੋ, ਉਹਦੀ ਇੱਕ ਮੁਕੰਮਲ ਫਾਈਲ ਬਣਾਓ, ਉਹਦਾ ਮੁਕੰਮਲ ਇੱਕ ਆਪਣਾ ਕੀ ਕਹਿੰਦੇ ਆ ਰੱਖੋ, ਬੈਕਅਪ ਰੱਖੋ, ਤਾਂ ਕਿ ਤੁਹਾਨੂੰ ਇਹ ਵੀ ਪਤਾ ਹੋਵੇ ਕਿ ਲਾਸਟ ਟਾਈਮ ਮੈਂ ਇਹਨੂੰ 1 ਮਹੀਨੇ ਪਹਿਲਾਂ ਚੈੱਕ ਕਰਵਾਇਆ ਸੀਗਾ, ਇਹਨੂੰ ਉਦੋਂ ਬੁਖਾਰ ਸੀਗਾ, ਇਸ ਟਾਈਮ ਇਹਨੂੰ ਹੁਣ ਇਹਦਾ ਮੋਸ਼ਨ ਲੱਗ ਗਏ ਆ, ਅਤੇ ਇਹਨੂੰ ਬੁਖਾਰ ਇੰਨੀ ਦੇਰ ਪਹਿਲੇ ਹੋਇਆ, ਇੰਨੀਆਂ ਚੀਜ਼ਾਂ ਹੋ ਗਈਆਂ, ਅਤੇ ਇਹ ਤੁਹਾਨੂੰ ਮਾਲੂਮਾਤ ਹੋਏਗੀ। ਅਤੇ ਕੋਈ ਐਸਾ ਕਾਨੂੰਨ ਨਹੀਂ ਹੈਗਾ, ਤੁਸੀਂ ਕਤਲ ਨਾ ਘਬਰਾਓ, ਤੁਹਾਨੂੰ ਕੋਈ ਬੰਦਾ ਵੀ ਤੁਹਾਨੂੰ ਆਪਣਾ ਜਿਹੜਾ ਹਰਾਸਮੈਂਟ ਕਰਦਾ ਜੀ, ਤੁਹਾਨੂੰ ਫੋਰਸ ਕਰਦਾ ਜੀ, ਕੁੱਤਾ ਕੱਢ ਦਿਓ, ਅਸੀਂ ਇੰਝ ਕਰ ਦਾਂਗੇ, ਉਂਝ ਕਰ ਦਿਓ, ਉਹਨੇ ਕਿਹਾ ਭਾਈ ਜੋ ਤੂੰ ਕਰ ਸਕਦਾ ਕਰ ਲਾ, ਮੈਂ ਆਪਣੇ ਘਰ ਦੇ ਅੰਦਰ ਰੱਖਿਆ। ਹਾਂ, ਐਂਡ ਗੱਲ ਆ, ਖਤਮ ਕਰਨ ਤੋਂ ਪਹਿਲੇ ਤੁਹਾਨੂੰ ਗੱਲ ਦੱਸਾਂ, ਡੋਗਸ ਤੁਹਾਡੀ ਪ੍ਰੋਪਰਟੀ ਦੇ ਅੰਦਰ ਹੋਣਾ ਚਾਹੀਦਾ, 4 ਦੀਵਾਰੀ ਦੇ ਅੰਦਰ ਆਇਆ ਉਹ ਕਿਸੇ ਦਾ ਨੁਕਸਾਨ ਕਰ ਦਿੰਦਾ। ਮਿਸਾਲ ਆ, ਤੁਹਾਡੇ ਘਰ ਕੋਈ ਔਰਤ ਆ ਗਈ, ਕੋਈ ਬੱਚਾ ਆ ਗਿਆ, ਉਹਨੂੰ ਵੱਢ ਲੈਂਦਾ ਹੈਗਾ, ਅਤੇ ਕਤਨ ਤੁਹਾਡੇ ਸਿਰ ਦੀ ਕੋਈ ਜ਼ਿੰਮੇਵਾਰੀ ਨਹੀਂ ਆਉਂਦੀ, ਠੀਕ ਹੈ, ਕਿਉਂਕਿ ਤੁਸੀਂ ਆਪਣੇ ਘਰ ਦੇ ਅੰਦਰ ਰੱਖਿਆ ਹੋਇਆ ਵਾ, ਉਹ ਗੈਰ ਤਰੀਕੇ ਨਾਲ, ਗੈਰ ਅਖਲਾਕੀ ਤਰੀਕੇ ਨਾਲ ਰੂਲ ਨੂੰ ਤੋੜਦੇ ਹੋਇਆਂ, ਬਗੈਰ ਬੈਲ ਵਜਾਇਆਂ, ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਏ ਨੇ। ਉਹਨੂੰ ਕਿਹਾ ਜੀ ਸਾਡਾ ਡੋਗ ਅਸੀਂ ਰੱਖੇ ਸਿਕਿਉਰਿਟੀ ਵਾਸਤੇ ਹੈ, ਠੀਕ ਆ, ਉਹਨੇ ਅਲਰਟ ਕੀਤਾ, ਗੈਰ ਮੁਤਲਕਾ ਬੰਦਾ ਅੰਦਰ ਹੋਇਆ ਅਤੇ ਉਹਨੇ ਉਹਦਾ ਨੁਕਸਾਨ ਕਰਤਾ, ਇਹਨੇ ਕੋਈ ਜ਼ਿੰਮੇਵਾਰੀ ਨਹੀਂ, ਬਲਕਿ ਅਸੀਂ ਇਹਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੇ ਜਾਨਵਰ ਨੇ ਆਪਣਾ ਪੂਰਾ ਹੱਕ ਅਦਾ ਕੀਤਾ। ਜਾਨਵਰ ਨੂੰ ਜੇ ਤੁਸੀਂ ਬਾਹਰ ਲੈ ਕੇ ਜਾਣਾ, ਤੁਸੀਂ ਗਲੀ 'ਚ, ਮੁਹੱਲੇ 'ਚ, ਪਾਰਕ 'ਚ ਕਿਤੇ ਵੀ ਵਾਕ ਕਰਾਉਂਦੇ ਹੋ, ਦੇਖੋ ਹਰ ਸੁਸਾਇਟੀਆਂ ਦੇ ਵਿੱਚ, ਕਲੋਨੀਆਂ 'ਚ ਪਾਰਕ ਹੁੰਦੀ ਆ, ਠੀਕ ਆ, ਤੁਸੀਂ ਪਾਰਕ 'ਚ ਅਗਰ ਆਪਣਾ ਡੋਗ ਲੈ ਕੇ ਜਾਂਦੇ ਹੋ ਤਾਂ ਕਤਾ ਨੇ ਮਨਾ ਨਹੀਂ ਹੈਗਾ। ਦੇਖੋ ਲੋਕਾਂ ਦੇ ਬੱਚੇ ਖੇਡਦੇ ਆ, ਤੁਹਾਡਾ ਵੀ ਇੱਕ ਪੈਟ ਤੁਹਾਡੇ ਬੱਚਿਆਂ ਤਰ੍ਹਾਂ ਦਾ ਹੁੰਦਾ, ਮੈਂ ਰੱਖੇ ਸੀ, ਮੈਨੂੰ ਸ਼ੌਕ ਆ, ਦੇਖੋ ਮੇਰੇ ਵੀ ਬੱਚਿਆਂ ਵਰਗੇ ਨੇ, ਅਤੇ ਮੈਂ ਇਹੀ ਗੱਲ ਕਹਿੰਦਾ ਜੇ ਤੁਹਾਡੇ ਬੱਚੇ ਖੇਡ ਸਕਦੇ ਤਾਂ ਸਾਡਾ ਪੈਟ ਜਿਹੜਾ ਹੈਗਾ, ਸਾਡਾ ਬੱਚਾ ਜਿਹੜਾ ਉਹ ਨਹੀਂ ਜਾ ਸਕਦਾ ਉੱਥੇ ਆਪਣਾ ਪਾਰਕ ਦੇ ਜਵਾਕ ਕਰਨ ਵਾਸਤੇ। ਔਰ ਕੋਸ਼ਿਸ਼ ਇਹ ਕਰੋ, ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਟਾਈਮ ਦੀ ਥੋੜ੍ਹੀ ਜਿਹੀ ਮੈਨੇਜਮੈਂਟ ਕਰੋ। ਬੱਚੇ 6 ਵਜੇ ਖੇਡਦੇ, ਤੁਸੀਂ 7 ਵਜੇ ਲੈ ਕੇ ਚੱਲ ਜਾਓ, ਬੱਚੇ 6 ਵਜੇ ਆਉਂਦੇ, 5 ਵਜੇ ਆਉਂਦੇ, ਤੁਸੀਂ 4 ਵਜੇ ਵਾਕ ਕਰਵਾ ਲਓ, ਆਪਣਾ ਟਾਈਮ ਟੇਬਲ ਇਹਦਾ ਸੈੱਟ ਕਰੋ, ਜਿਹਨਾਂ ਤੋਂ ਸਭ ਤੋਂ ਪਹਿਲੇ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਹੀ ਨਾ। ਹਾਂ, ਜੇ ਕਿਸੇ ਨੂੰ ਕੋਈ ਕੀੜਾ ਜਾਗੇ, ਕਿਸੇ ਦਾ ਕੀੜਾ ਉੱਠੇ, ਅਤੇ ਫਿਰ ਇਹ ਵੀਡੀਓ ਤੁਹਾਡੇ ਬਹੁਤ ਜ਼ਿਆਦਾ ਕੰਮ ਆਏਗੀ। ਉਹਨੂੰ ਧੜੱਲੇ ਨਾ ਕਹੋ, ਸੀਨਾ ਤਾਨ ਕੇ ਕਹੋ, ਜਿੱਦਾਂ ਮੈਂ ਇਹਨਾਂ ਨੂੰ ਪੂਰੀ ਕਲੋਨੀ ਨੂੰ ਗੱਲ ਕਹੀ ਸੀ ਨਾ, ਮੈਂ ਕਿਹਾ ਮੈਂ ਕੁੱਤੇ ਨਹੀਂ ਕੱਢਣੇ। ਜਦੋਂ ਤੁਸੀਂ ਆਪਣੇ ਹੱਕ 'ਤੇ ਹੋਵੋ ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ, ਅੱਲਾ ਦੀ ਜ਼ਾਤ ਤੁਹਾਡਾ ਸਾਥ ਦਿੰਦੀ ਆ, ਤੁਹਾਨੂੰ ਕਿਸੇ ਅੱਗੇ ਨਾ ਝੁਕਣ ਦੀ ਲੋੜ ਆ, ਭਾਵੇਂ ਕੋਈ ਤਗੜਾ ਅਤੇ ਭਾਵੇਂ ਕੋਈ ਮਾੜਾ, ਉਹਨੂੰ ਕਿ ਭਾਈ ਸਾਹਿਬ ਰੱਖਿਆ, ਆਪਣੇ ਸ਼ੌਕ ਨੂੰ ਰੱਖਿਆ, ਰੋਟੀ ਆਪਣੇ ਘਰੋਂ ਪਾਈ ਦੀ ਹੈ, ਦੁੱਧ ਲੱਸੀ ਆਪਣੇ ਘਰੋਂ ਪਾਈ ਦੀ ਹੈ, ਦਵਾਈ ਦਾਰੂ ਆਪਣੇ ਘਰੋਂ ਕਰੀਦਾ, ਅੱਲਾ ਨਾ ਲਗਾ ਆਪਣਾ ਐਸਾ ਮੌਕਾ ਦੇਵੇ ਕਿਸੇ ਅੱਗੇ। ਉਹਨੂੰ ਕਿ ਜਿੱਦਾਂ ਤੇਰੇ ਘਰੋਂ ਲੈਣ ਆਵਾਂਗੇ ਨਾ, ਤਾਂ ਫਿਰ ਤੂੰ ਸਾਨੂੰ ਗੱਲ ਵੀ ਕਰੇਂਗੇ, ਭਾਈ ਹੁਣ ਕੱਢ ਦੇ ਤੂੰ ਸਾਡੇ ਘਰੋਂ ਲੈਣ ਆਉਣਾ। ਅਤੇ ਬਾਰਾ ਸਭ ਤੋਂ ਪਹਿਲੇ ਕੋਸ਼ਿਸ਼ ਕਰੋ ਕਿ ਤੁਹਾਡਾ ਜਾਨਵਰ ਕਿਸੇ ਦਾ ਨੁਕਸਾਨ ਹੀ ਨਾ ਕਰੇ। ਤੁਸੀਂ ਬਾਹਰ ਲੈ ਕੇ ਜਾਂਦੇ ਆ, ਲੀਸ਼ ਪਾ ਕੇ ਲੈ ਕੇ ਜਾਓ, ਲੀਸ਼ ਦਾ ਮਤਲਬ ਕੋਈ ਸੰਗਲੀ, ਪਟਾ, ਚੈਨ, ਕੋਈ ਵੀ ਮਤਲਬ ਉਹਨੂੰ ਪਾ ਕੇ ਲੈ ਜਾਓ, ਉਹਨੂੰ ਕਤਨ ਵੀ ਕਾਲਰ 'ਚੋਂ ਗਲੇ 'ਚੋਂ ਨਾ ਖੋਲ੍ਹੋ। ਆਖਰ ਤੁਹਾਡਾ ਜਾਨਵਰ ਇਸ ਤਰ੍ਹਾਂ ਦਾ ਵਾ ਟ੍ਰੇਨਡ ਆ ਕਿ ਉਹ ਗਾਲਰ ਤੋਂ ਖੋਲ੍ਹਿਆ ਬਗੈਰ ਪਿਸ਼ਾਬ ਨਹੀਂ ਕਰਦਾ। ਤੁਸੀਂ ਉਹਨੂੰ ਖੋਲ੍ਹੋ ਉਸ ਜਗ੍ਹਾ 'ਤੇ ਜਿੱਥੇ ਆਬਾਦੀ ਨਾ ਹੋਵੇ। ਫਿਰ ਮੇਰੀ ਉਹੀ ਗੱਲ ਆ ਗਈ, ਉਸ ਟਾਈਮ 'ਤੇ ਖੋਲ੍ਹੋ ਜੇ ਤੁਹਾਨੂੰ ਪਤਾ ਹੋਵੇ ਕੋਈ ਬੰਦਾ ਹੈ ਨਹੀਂ ਗਾ ਇੱਥੇ, ਕਿਉਂਕਿ ਦੇਖੋ ਕੁੱਤਾ ਪੈਣਾ ਅਤੇ ਕੁੱਤੇ ਦਾ ਬੰਦੇ ਵੱਲ ਆ ਜਾਣਾ ਸਾਡੀ ਆਵਾਮ ਦਾ ਤਾਂ ਉਹ ਹਾਲ ਆ ਨਾ। ਅਤੇ ਸਾਡੇ ਕਲੋਨੀ 8-10 ਕੁੱਤੇ ਫਿਰਦੇ ਆ ਵਾਰਾ, ਉਹ ਕਿਸੇ ਨਜ਼ਰ ਨਹੀਂ ਆਉਂਦੇ। ਤੁਹਾਡਾ ਕੁੱਤਾ ਖੁੱਲ੍ਹਾ ਕਿਸੇ ਲੱਗ ਚੱਲੇਗਾ, ਬਾਈ ਬਾਈ ਪਕੜ ਲੈ, ਬਾਈ ਪਕੜ ਲੈ, ਬਾਈ ਬਾਈ ਕਾਟ ਨਾ ਲੈ, ਉਹ ਤੈਨੂੰ ਨਜ਼ਰ ਆ ਗਿਆ ਇੱਕ, ਠੀਕ ਆ, ਇੱਕ ਇਹ ਨਜ਼ਰ ਆ ਗਿਆ, ਇਹਨੂੰ ਤੁਸੀਂ ਫੜ ਲਓ, ਜਿਹੜੇ 10 ਫਿਰਦੇ ਉਹ ਕੁਛ ਨਹੀਂ ਹੁੰਦਾ ਹੈਗਾ। ਬਾਈ ਦੇਖੇ ਨਾ, ਆਪ ਇਸ ਟਾਈਮ ਲੈ ਕੇ ਆ ਗਏ, ਦੇਖੇ ਮੈਂ ਪਰੇਸ਼ਾਨ ਹੋ ਰਿਹਾ, ਮੇਰੇ ਬੱਚੇ ਪਰੇਸ਼ਾਨ ਹੋ ਰਹੇ, ਅਤੇ ਤੂੰ ਬੱਚੇ ਆਪਣੇ ਅੰਦਰ ਵਾੜ ਲਾ। ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਕੋਸ਼ਿਸ਼ ਇਹ ਕਰੋ, ਕਿਉਂਕਿ ਕੁੱਤਾ ਕਿਸੇ ਤੁਹਾਡੇ ਚਲੇ ਵੀ ਗਿਆ ਨਾ, ਲਾਮਾ ਤੁਹਾਨੂੰ ਆ ਜਾਣਾ। ਅਤੇ ਜਦੋਂ ਕਹਿੰਦੇ ਹੁੰਦੇ ਨਾ ਊਂਠ ਵਾਲਿਆਂ ਨਾਲ ਯਾਰੀ ਰੱਖੋ ਨਾ, ਅਤੇ ਕੰਧਾਂ ਉੱਚੀਆਂ ਕਰਾਣੀਆਂ ਪੈ ਜਾਂਦੀਆਂ ਨੀਵੀਆਂ ਕੰਧਾਂ ਨਾਲ ਨਹੀਂ ਸਕਦਾ, ਅਤੇ ਸ਼ੇਰ ਰੱਖੋ ਗੋ
ਬੱਚੇ ਦੀ ਸਾਈਕਲ ਤੋੜ ਆਉਂਦਾ ਵਾ, ਜਿੱਦਾਂ ਛੋਟੇ ਛੋਟੇ ਬੱਚੇ ਹੁੰਦੇ ਕਿਸੇ ਦੀ ਜੁੱਤੀ ਤੋੜ ਆਉਂਦਾ ਵਾ, ਕਿਸੇ ਨੇ ਨੁਕਸਾਨ ਕਰਦਾ, ਉਹ ਤੁਹਾਨੂੰ ਅਗਲਾ ਬੰਦਾ ਪਰੂਫ ਕਰੇ ਕਿ ਭਾਈ ਮੇਰੇ ਜਾਨਵਰ ਨੁਕਸਾਨ ਕੀਤਾ, ਅਤੇ ਇੱਕ ਇਖਲਾਕੀਆ ਦੇ ਲਿਹਾਜ਼ ਦੇ ਨਾਲ ਇੱਕ ਮੁਸਲਮਾਨ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਦਾਰੀ ਬਣਦੀ ਹੈ ਕਿ ਤੁਸੀਂ ਜਿੰਨਾ ਉਹਦਾ ਨੁਕਸਾਨ ਕੀਤਾ ਜਾਂ ਉਹਨਾਂ ਕੋ ਮਾਜ਼ਰਤ ਕਰ ਲਓ, ਅਤੇ ਜਾਂ ਫਿਰ ਉਹਦਾ ਨੁਕਸਾਨ ਉਹਨੂੰ ਭਰ ਦਿਓ ਕਿ ਭਾਈ ਤੇਰੀ 100 ਦੀ ਜੁੱਤੀ ਤੋੜੀ ਆ, ਮੇਰੇ ਕੋਲ 100 ਰੁਪਏ ਲੈ ਲਾ, ਠੀਕ ਹੈ ਮੇਰੇ ਪੈਟ ਕੋਲ ਗਲਤੀ ਹੋ ਗਈ, ਅੱਗੇ ਤੋਂ ਮੈਂ ਜਿਹੜਾ ਉਹਨੂੰ ਆਪਣਾ ਕਾਬੂ 'ਚ ਰੱਖਾਂਗਾ। ਕਿਉਂਕਿ ਮੇਰਾ ਵੀਡੀਓ ਬਣਾਉਣ ਦਾ ਕਤਨ ਮਕਸਦ ਨਹੀਂ ਸੀ ਹੈਗਾ ਕਿ ਤੁਸੀਂ ਲੋਕਾਂ ਨਾਲ ਲੜਾਈ ਝਗੜੇ ਲਵੋ, ਕਿ ਯਾਰ ਫਿਰ ਕਾਨੂੰਨ ਹੀ ਕੋਈ ਨਹੀਂ ਹੈਗਾ, ਕਾਨੂੰਨ ਕੁੱਤਾ ਰੱਖਣ ਦਾ ਕੋਈ ਨਹੀਂ ਹੈਗਾ, ਲੜਾਈ ਝਗੜਾ ਬਣ ਗਿਆ, 7-5 ਲੱਗ ਜਾਣੀ, ਠੀਕ ਆ। ਅਤੇ ਦੋਸਤੋ ਉਮੀਦ ਕਰਦੇ ਹਾਂ ਵੀਡੀਓ ਅੱਛੀ ਲੱਗੀ ਹੋਏਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਪੰਜਾਬੀ ਸ਼ੌਕ ਤੇ ਨਿਊ ਸਬਸਕ੍ਰਾਈਬ ਕਰ ਦਿਓ, ਵਿੱਚੋਂ ਕੁਛ ਗੱਲਾਂ ਦੀ ਮੇਰੇ ਕੋਲ ਗਲਤੀ ਹੋ ਗਈ ਹੋਵੇ ਅਤੇ ਉਹਦੇ ਵਾਸਤੇ ਐਡਵਾਂਸ ਤੁਹਾਡੇ ਕੋਲ ਮਾਜ਼ਰਤ ਦੋਸਤੋ, ਠੀਕ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਫਿਰ ਇਜਾਜ਼ਤ ਦਿਓ ਆਪਣੇ ਵੀਰ ਨੂੰ ਇਸੇ ਤਰ੍ਹਾਂ ਦੀ ਇੰਟਰਸਟਿੰਗ ਵੀਡੀਓ ਵਾਸਤੇ, ਵੀਡੀਓਜ਼ ਦੇਖਣ ਵਾਸਤੇ ਕਮੈਂਟ ਕਰੋ ਜਾਂ ਵਟਸਐਪ 'ਤੇ ਟੈਕਸਟ ਕਰੋ ਕਿ ਅਸਲਾਨ ਬਾਈ ਸਾਨੂੰ ਇਸ ਟੋਪਿਕ 'ਤੇ ਨਹੀਂ ਸਮਝ ਲੱਗ ਰਹੀ, ਥੋੜ੍ਹਾ ਜਿਹਾ ਗਾਈਡ ਕਰੋ, ਇਨਸ਼ਾਅੱਲਾ ਤਾਲਾ ਆਪਣੇ ਛੋਟੇ ਜਿਹੇ ਨੌਲੇਜ ਦੇ ਨਾਲ ਤੁਹਾਨੂੰ ਸ਼ੇਅਰ ਕਰਾਂਗੇ, ਤੁਹਾਨੂੰ ਗਾਈਡ ਕਰਾਂਗੇ। ਇਜਾਜ਼ਤ ਚਾਹੁੰਦਾ ਤੁਹਾਡਾ ਵੀਰ, ਇਸੇ ਨਾਲ ਫਿਰ ਅੱਲਾ ਹਾਫਿਜ਼।